पबजी बैन होगी ओदे बारे की कहोगे तुसी? इट्स गुड इट्स गुड। और कोई गेम जे आनी होवे लाइक जिवें ओ अक्षय कुमार फौजी लॉन्च करन जा रहे हैं। हां जी वो एक अच्छी गेम होएगी। वेलकम बैक टू द चैनल एवरीवन। स्वागतम स्वागतम स्वागतम। और आज का दिन इट्स लाइक सबका सबके लिए दिन हो चुका है। मैं भी अपने घर जा चुका हूँ, मैं भी को अपने एरिया पर उसका वहाँ पर भी थोड़ा चीज़ें चलनी है। एंड उसके बाद गिल को भी थोड़ी देर पहले यहाँ से भेजा गया, गिल इज गोइंग टू अमृतसर, तो उसको लॉन्ग वे जाना है। नाउ सिंस ही हैज टू गो अ लॉन्ग वे, इट एक्चुअली यू नो कम्स अप कि उसको जल्दी भेजना था एंड ऑल। एंड अब मेरी बारी आती है, सो मेरी कैब नीचे खड़ी है, मैं यहाँ से निकलने वाला हूँ। इट्स अराउंड 1 और अभी ही उठाऊँ, प्लस जस्ट अभी अभी पिछला ब्लॉग अपलोड हुआ है। सो बाथरूम में बताता हूँ, प्लस अभी पिछला ब्लॉग अपलोड हुआ है। सो अगर आपने अभी तक नहीं देखा है जाओ जाकर देखो, दैट्स अ वेरी गुड ब्लॉग। उसके मैंने डायरेक्शन करी थी, बट आज इट्स जस्ट अबाउट द जर्नी। आज जर्नी करने वाले, सो यहाँ से निकलूंगा, जाऊंगा एंड अपने घर फ्रॉम चंडीगढ़ टू पटियाला, दैट्स व्हाट इट्स गोना बी ऑल अबाउट। उसके बाद शायद गुड़गांव जाना है, लेट्स सी कि आगे फ्यूचर जर्नी क्या रहती है और क्या क्या चीज़ें होती हैं। सो सबसे पहले अगर आप लोग नया हो लाइक कर दो, शेयर कर दो, व्हाई द हेल इज इट नॉट फोकसिंग ऑन मी। बट स्टिल अगर आप लोग नए हो लाइक कर दो, शेयर कर सकते हो, सब्सक्राइब कर सकते हो, देखते हैं कि क्या आगे सिनेरियो बनता है। बट अभी के लिए गाड़ी नीचे खड़ी है, मैं ऑलरेडी थोड़ा सा लेट हूँ, भैया को ज़्यादा वेट नहीं करवाना है। सो लेट्स एक्चुअली गो। अब जस्ट मेरी गाड़ी आनी है और मेरे को ढूंढना है कि मेरी गाड़ी वाला बंदा है कौन, बिकॉज इट्स अ न्यू पर्सन फॉर मी दिस टाइम। सो या विल हैव टू सी। तो मैं ऐसा करता हूँ, मैं साइड में लगा देता हूँ, खुद को पार्क कर लेता हूँ और फिर कॉल करते हैं गाड़ी वाले भैया को। मैन आई बीन ट्राइंग टू कॉल दैट पर्सन बट इट शोज दैट ही इज बिजी और ऑन अदर कॉल। सो कैसे होगा, मैं घर कैसे जाऊंगा? चंडीगढ़ में कोई रहता तो बताओ यार, मैं उनके घर रुकने को तैयार हूँ, घर का खाना खाना बस, बाहर घूमने नहीं जाएंगे। Looking at the weather and everything, I think it might just rain. जिस तरीके का वेदर है, not right now though. But if it rains in a while, then we'll probably get to know. Wow. वैसे कुछ होता है कि बाकी स्टेट्स की कोई रिस्ट्रिक्शन ने कोविड जहाँ कुछ भी पास होना चाहिए नहीं कि तोड़े कोले फिर कोई कुछ नहीं है ना तोड़े कोले आर्मी के पास होते हैं। चलो फिर मैं तो आता पूछता थोड़ा एक आंसर रहेगा, पबजी बैन होगी ओदे बारे की कहोगे तुसी? इट्स गुड इट्स गुड। और कोई गेम जे आनी होवे लाइक जिवें ओ अक्षय कुमार फौजी लॉन्च करन जा रहे हैं। हाँ जी वो एक अच्छी गेम होएगी, सेम लाइक जिवें साडे नाल चाइना पबजी च कर रहा सी। पबजी दा एक चाइनीज वर्जन सी, एक इंडियन वर्जन सी। अच्छा चाइनीज वर्जन पैथियोटिक सी, इंडियन वर्जन जेड़ा सीगा ਉਹ ਕ੍ਰਿਮੀਨਲ ਮਤਲਬ ਕ੍ਰੀਏਟ ਕਰਦਾ ਸੀਗਾ, ਉਹ ਕ੍ਰਾਈਮ ਸਿਖਾਉਂਦਾ ਸੀ ਬੱਚਿਆਂ ਨੂੰ। ਅੱਛਾ ਸੇਮ ਥਿੰਗ ਆਪਣੇ ਵਾਲੇ ਹੁਣ ਕਰਨ ਲੱਗਿਆ, ਉਹ ਕੀ ਕਰ ਰਿਹਾ ਸੀ, ਉਹ ਸਾਡੀ ਨਿਊ ਜਨਰੇਸ਼ਨ ਨੂੰ ਕ੍ਰਿਮੀਨਲ ਇੱਕ ਮਤਲਬ ਮਾਈਂਡ ਸਟੇਟਸ ਬਣਾ ਰਿਹਾ ਸੀ ਉਹਨਾਂ ਦਾ, ਤੁਸੀਂ ਕ੍ਰਾਈਮ ਕਰੋ, ਲੁੱਟ ਖੋ ਕਰੋ, ਮਾਰੋ, ਇਹ ਵੋ। ਅਤੇ ਹੁਣ ਜਿਹੜੀ ਆਪਣੀ ਫੌਜੀ ਆਏਗੀ ਉਹ ਆਪਾਂ ਨੂੰ ਸਿਖਾਏਗੀ ਆਪਣੇ ਬੱਚਿਆਂ ਨੂੰ ਫਿਊਚਰ ਦੇ ਵਿੱਚ ਕਿ ਤੁਸੀਂ ਆਪਦੀ ਡਿਫੈਂਸ ਨਾਲ ਪੈਟਰੀਓਟਿਕ, ਹਾਂ ਪੈਟਰੀਓਟਿਕ ਤਰੀਕੇ ਨਾਲ ਕਿਵੇਂ ਸਪੋਰਟ ਕਰਨਾ ਹੈ ਇਨ ਕੇਸ ਅਗਰ ਕੋਈ ਵੀ ਇੰਸਰਜੈਂਸੀ ਹੁੰਦੀ ਹੈ ਜਾਂ ਕੋਈ ਵੀ ਗੱਲ ਹੁੰਦੀ ਹੈ। ਇਸ ਕਰਕੇ ਇਟਸ ਗੁੱਡ, ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ। ਬਟ ਮੰਨੋ ਫਿਰ ਜਿਹੜੇ ਲੋਕੀ ਨੇ, ਮੰਨ ਲਓ ਜਿਵੇਂ ਪਬਜੀ ਦੇ ਟੂਰਨਾਮੈਂਟ ਵਗੈਰਾ ਹੁੰਦੇ ਸੀ ਬਹੁਤ ਸਾਰੇ, ਤਾਂ ਉਸ 'ਚ ਲਾਈਕ ਇੰਡੀਅਨ ਟੀਮਸ ਇੰਟਰਨੈਸ਼ਨਲ ਲੈਵਲ 'ਤੇ ਰਿਪ੍ਰਜੈਂਟ ਕਰਦੀਆਂ ਸੀ, ਰਾਈਟ? ਅਤੇ ਹੁਣ ਜਿਹੜੀ ਉਹ ਟੀਮਸ ਨੇ ਉਹ ਖੇਡ ਨਹੀਂ ਸਕਦੀਆਂ, ਤਾਂ ਫਿਰ ਮੈਂ ਉਸ ਗੱਲ ਨਾਲ ਐਗਰੀਡ ਹਾਂ। ਉਹਦੇ 'ਚ ਕਾਫੀ ਲੋਕਾਂ ਨੇ ਆਪਣੇ ਪੈਸਾ ਵੀ ਕਮਾਇਆ, ਲੇਕਿਨ ਤੁਸੀਂ ਇੱਕ ਉਹਦੀ ਸੈਕੰਡ ਸਾਈਡ ਦੇਖੋ, 14 ਬਿਲੀਅਨ ਰੁਪੀਸ ਉਹ ਸਾਡੇ ਤੋਂ ਲੈ ਰਹੇ ਸੀਗੇ, ਹੁਣ ਤਾਂ 34 ਬਿਲੀਅਨ ਦਾ ਹੋ ਗਿਆ ਨੁਕਸਾਨ। ਹਾਂ ਤਾਂ ਤੁਸੀਂ ਇਹ ਲਾ ਲਓ ਕਿ ਸਾਡਾ ਜਿੰਨੀ ਕਮਾਈ ਸੀ ਉਦੋਂ ਜ਼ਿਆਦਾ ਕਮਾਈ ਉਹਨਾਂ ਦੀ ਸੀਗੀ,
ਅਗਰ ਸਾਡੀ ਕੋਈ ਇੰਡੀਜਨਸ ਗੇਮ ਆਉਂਦੀ ਆ ਤਾਂ ਉਹਦਾ ਬੈਨੀਫਿਟ ਕੰਪਨੀ ਨੂੰ ਵੀ ਹੋਏਗਾ, ਸਾਡੀ ਯੂਥ ਨੂੰ ਵੀ ਹੋਏਗਾ, ਤਾਂ ਉਹਦੇ ਵਿੱਚ ਦੋਨੇ ਪਾਰਟ ਸਾਡੇ ਹੋਣਗੇ। ਹਜੇ ਕੀ ਸੀ, ਸਾਡਾ ਪੈਸਾ ਬਾਹਰ ਜਾ ਰਿਹਾ ਸੀ, ਜਦ ਤੱਕ ਸਾਡੀ ਮਨੀ ਬਾਹਰ ਜਾਂਦੀ ਰਹੇਗੀ ਸਾਡਾ ਕੰਟਰੀ ਵੀਕ ਹੁੰਦਾ ਜਾਏਗਾ। ਲੇਕਿਨ ਸਾਡੀ ਤਵੱਜੋ ਨਹੀਂ ਸੀ, ਔਰ ਉਸ ਗੈਪ ਜਿਹੜਾ ਸਾਡੇ ਕੋਲ ਇੱਕ ਸੀਗਾ, ਇੱਕ ਲੂਪ ਹੋਲ ਸੀਗਾ, ਉਹਦਾ ਫਾਇਦਾ ਚੱਕ ਰਹੇ ਸੀ ਸਾਡੇ ਐਨੀਮੀਜ਼। ਠੀਕ ਹੈ, ਹੁਣ ਅਸੀਂ ਇੱਧਰ ਤਵੱਜੋ ਦੇਵਾਂਗੇ ਤਾਂ ਸਾਰਾ ਕੁਛ ਸੈੱਟ ਹੋ ਜਾਏਗਾ। ਅਸੀਂ ਇੰਨੇ ਕੈਪੇਬਲ ਹੈ ਕਿ ਉਹਨਾਂ ਤੋਂ ਵੀ ਬੈਟਰ ਚੀਜ਼ਾਂ ਬਣਾ ਸਕਦੇ ਹਾਂ, ਅਸੀਂ ਅੱਗੇ ਪ੍ਰੋਡਿਊਸ ਕਰਾਂਗੇ। ਸਾਡੀਆਂ ਹੁਣ ਕੰਪਨੀਆਂ ਨੇ ਉੱਧਰ ਅਟੈਂਸ਼ਨ ਦਿੱਤੀ ਹੈ ਕਿ ਹਾਂ ਇਹ ਚੀਜ਼ ਵੀ ਕਰਨੀ ਹੈ। ਗੇਮਿੰਗ ਸੈਕਟਰ ਚ ਵੀ ਇੰਡੀਆ ਨੇ ਵਧਣਾ, ਅੱਗੇ ਦਾ ਗੇਮਿੰਗ ਸੈਕਟਰ ਚ ਵੀ ਵਧਣਾ। ਉਹਦੇ ਚ ਇਹ ਹੈ ਕਿ ਹਜੇ ਤੱਕ ਸਿਰਫ ਇਹ ਸੀਗਾ ਕਿ ਉਹ ਕੁਛ ਪਰਸੈਂਟ ਸਾਡੇ ਯੂਥ ਨੂੰ ਦੇ ਕੇ ਬਾਕੀ ਸਾਰਾ ਖੁਦ ਖਾ ਰਹੇ ਸੀ। ਤੁਹਾਡੇ ਅਕੋਰਡਿੰਗ ਜੇ ਕੋਵਿਡ ਹਟਾਉਣਾ ਤਾਂ ਕੀ ਕਰਨਾ ਚਾਹੀਦਾ, ਲਾਈਕ ਕੋਵਿਡ ਕੋ ਹਟਾਉਣ ਕੇ ਲਈ? ਕੋਵਿਡ ਹਟਾਉਣ ਵਾਸਤੇ ਹੁਣ ਸਾਰੀ ਵੈਕਸੀਨ ਤਾਂ ਫੇਲ ਹੈ, ਸਾਰੀ ਦੁਨੀਆ ਨੇ ਸਾਰੇ ਐਫਰਟ ਕਰ ਲਏ ਵੈਕਸੀਨ ਬਣਾਉਣ ਦੀ ਕੋਸ਼ਿਸ਼ ਕਰ ਲਈ। ਉਹ ਤੁਹਾਨੂੰ ਵੀ ਪਤਾ ਹਜੇ ਇੱਕ ਸਾਲ ਡੇਢ ਸਾਲ ਨਹੀਂ ਆ ਸਕਦੀ ਮਾਰਕੀਟ ਦੇ ਵਿੱਚ, ਜਿੰਨਾ ਵੀ ਕੋਸ਼ਿਸ਼ ਕਰੇ। ਸੈਕਿੰਡ ਥਿੰਗ, ਜਿਹੜਾ ਆਪਾਂ ਡੇਲੀ ਨਿਊਜ਼ ਰੀਡ ਕਰਦੇ ਹਾਂ, ਕੋਵਿਡ ਸਡਨਲੀ ਆਪਦੇ ਆਪ ਨੂੰ ਚੇਂਜ ਕਰ ਰਿਹਾ। ਅਸੀਂ ਜਿਹੜੇ ਫੋਰਮ ਵਾਸਤੇ ਕੋਵਿਡ ਦੀ ਵੈਕਸੀਨ ਬਣਾ ਰਹੇ, ਹੋ ਸਕਦਾ ਜਦੋਂ ਤੱਕ ਅਸੀਂ ਵੈਕਸੀਨ ਪ੍ਰੋਡਿਊਸ ਕਰੀਏ ਉਹ ਬਿਲਕੁਲ ਨਵੇਂ ਇੱਕ ਐਂਗਲ ਦੇ ਵਿੱਚ ਜਾਂ ਨਵੇਂ ਰੂਪ ਦੇ ਵਿੱਚ ਆ ਜਾਵੇ। ਠੀਕ ਹੈ, ਤਾਂ ਇਹਦਾ ਕੋਈ ਤਰੀਕਾ ਨਹੀਂ ਗਾ, ਇਹਦਾ ਉਹੀ ਤਰੀਕਾ ਜਿਹੜਾ ਸਾਰਸ ਨਾਲ 2002 ਦੇ ਵਿੱਚ ਹੋਇਆ ਸੀ, ਸਾਰਸ ਵਾਇਰਸ। ਅੱਛਾ, ਸਾਰਸ ਵਾਇਰਸ ਦੇ ਨਾਲ ਹੋਇਆ ਸੀ, ਇਹ ਆਪਦੇ ਆਪ ਹੀ ਖਤਮ ਹੋਏਗਾ ਕਿਉਂਕਿ ਪਲਾਨ ਬੜਾ ਤਕੜਾ ਫਿਊਚਰ ਦਾ। ਹਾਂ, ਜਿਵੇਂ ਉਹਨਾਂ ਨੇ GPS ਆਪਦਾ ਬਣਾਇਆ, ਕਿੰਨਾ ਕੁਛ ਕੀਤਾ, ਕਿੰਨੇ ਸੈਟੇਲਾਈਟ ਸੈੱਟ ਕੀਤੇ, ਕਿੰਨੇ ਵੱਡੇ ਸਰਵਰ ਲਾਏ ਉਹਨਾਂ ਨੇ, ਉਹਨਾਂ ਦੀ ਪਲਾਨਿੰਗ ਬਹੁਤ ਹੈਵੀ ਹੈ। ਹਾਂ, ਕਿਉਂਕਿ ਇਸ ਲੈਵਲ ਤੇ ਹੋਰ ਕੋਈ ਕਰ ਨਹੀਂ ਸਕਦਾ। ਹਾਂ, ਫਿਰ ਇਸ ਲੈਵਲ ਤੇ ਜਦੋਂ ਦੂਸਰਾ ਨਹੀਂ ਕੋਈ ਕਰ ਸਕਦਾ ਤਾਂ ਫਿਰ YouTube ਨੂੰ ਟੱਕਰ ਦੇਣ ਵਾਸਤੇ ਹੈ ਹੀ ਨਹੀਂ ਕੋਈ ਵਰਲਡ ਦੇ ਵਿੱਚ। ਹੁਣ ਪਹਿਲਾਂ ਤੁਸੀਂ ਦੇਖਿਆ ਹੋਣਾ ਯਾਹੂ ਇੱਕ ਸਰਚ ਇੰਜਨ ਹੁੰਦਾ। ਚਲੋ ਹੁਣ ਤੁਸੀਂ ਫਿਰ ਇਹ ਦੱਸੋ, ਜਿਵੇਂ ਆ ਤਾਂ ਚਲੋ PUBG ਬੈਨ ਹੋ ਗਈ, ਇੱਕ ਦਿਨ ਸਵੇਰੇ ਤੁਸੀਂ ਉਠੋ ਤੇ YouTube ਬੈਨ ਹੋਏ ਪਏ? ਨਹੀਂ, YouTube ਬੈਨ ਨਹੀਂ ਹੋ ਸਕਦਾ। ਜੇ ਮੰਨ ਲਓ ਜੇ ਹੋ ਗਿਆ, ਲਾਈਕ Google ਕਿਸ ਨੇ ਹੈਕ ਕਰ ਲਿਆ, ਕੁਝ ਹੋ ਗਿਆ ਮੰਨ ਲਓ, ਤੇ YouTube ਬੈਨ ਹੋ ਗਿਆ, ਤਾਂ ਕੀ ਹੋਏਗਾ? ਗੱਡੀ ਠੀਕ ਕਰਨੀ, ਸਾਰਾ ਸਭ ਕੁਛ ਹੈਗਾ ਉੱਥੇ। ਈਵਨ ਭਜਨ ਵੀ ਸੁਣਨੇ ਕਿਸੇ ਨੇ, ਸਵੇਰੇ ਉੱਠ ਕੇ ਕਿਸੇ ਨੇ, ਅੱਜ ਕੱਲ ਹਰ ਘਰ ਦੇ ਵਿੱਚ ਬਲੂਟੁੱਥ ਵਾਲਾ ਉਹ ਸਪੀਕਰ ਜਾਂ ਕੁਛ ਸਪੀਕਰ ਹੈ, ਮਿਊਜ਼ਿਕ ਸਿਸਟਮ ਹੈ। ਤਾਂ ਮੈਂ ਕਈ ਘਰਾਂ ਦੇ ਵਿੱਚ ਵੇਖਿਆ ਸਵੇਰੇ ਬਜ਼ੁਰਗ ਉੱਠਦੇ ਆ, ਹਾਂ, ਉਹ ਕੀ ਕਰਦੇ, ਸਵੇਰੇ ਉੱਠ ਕੇ ਉਹਨਾਂ ਨੇ ਬਲੂਟੁੱਥ ਅਟੈਚ ਕੀਤਾ, ਉਹਨਾਂ ਨੇ ਉਹਨਾਂ ਦੀ ਚੁਆਇਸ ਦੇ ਅਕੋਰਡਿੰਗ ਜੋ ਵੀ ਜਿਹਦੀ ਵੀ ਉਹ ਵਰਸ਼ਿਪ ਕਰਦੇ ਆ ਉਹਦਾ ਭਜਨ ਲਾਇਆ ਹੁੰਦਾ। ਹੁਣ ਕੋਈ ਪਾਰਟੀ ਹੋ ਰਹੀ ਆ, ਪਹਿਲਾਂ ਆਪਾਂ ਕਹਿੰਦੇ ਸੀ DJ ਲਿਆਓ, ਹੁਣ ਲੋਕ ਕੀ ਕਰਦੇ ਆ, ਮਿਊਜ਼ਿਕ ਸਿਸਟਮ ਦੋ ਜਾਂ ਇੱਕ ਘਰ ਦਾ ਰੱਖਿਆ ਤੇ YouTube ਤੇ ਗਾਣੇ ਲਾ ਕੇ ਉਹ ਮੈਸ਼ਅਪ ਚੱਕਿਆ ਜੀ, ਅਟੈਚ ਕੀਤਾ। ਹੁਣ ਕਾਰ ਦੇ ਵਿੱਚ ਲੋਕ ਕਈ ਚਿਪ ਨਹੀਂ ਲਾਉਂਦੇ, ਪਹਿਲਾਂ ਲੋਕ ਪੈਨ ਡਰਾਈਵ ਲਾਉਂਦੇ ਸੀ। ਹਾਂ, ਹੁਣ ਤਾਂ ਫੋਨ ਕਨੈਕਟ ਕਰਦੇ ਆ, ਫੋਨ ਕਨੈਕਟ ਕਰਦੇ YouTube ਤੋਂ ਪਲੇ ਕਰਦੇ ਆ। ਮੇਰੇ ਹਿਸਾਬ ਨਾਲ ਤਾਂ ਨੀਟ ਐਂਡ ਕਲੀਨ ਮਰਡਰ ਆ ਜੀ। ਇਹਦਾ ਲਾਈਕ ਸਾਰਿਆਂ ਨੂੰ ਪਤਾ ਹੈ ਕਾਈਂਡ ਆਫ ਹੈਗਾ ਤਾਂ ਮਰਡਰ ਹੀ ਆ, ਉਹ ਬੰਦਾ ਸੁਸਾਈਡ ਤਾਂ ਕਰ ਨਹੀਂ ਸਕਦਾ। ਤਾਂ ਫਿਰ ਮਰਡਰ 'ਚ ਹੁਣ ਕਿਉਂ ਨਹੀਂ ਅਰੈਸਟ ਕਰ ਰਹੇ ਜਾਂ ਕਿਉਂ ਲਾਈਕ ਐਵੀਡੈਂਸਿਸ ਦੀ ਕਮੀ ਹੈ, ਹਜੇ ਵੀ ਕੀ ਚੱਕਰ ਹੈ? ਇੱਕ ਮੈਂ ਹਿੰਦੀ ਨਿਊਜ਼ ਚੈਨਲ ਦੇਖ ਰਿਹਾ ਸੀ, ਉਹਦੇ ਤੇ ਇੱਕ ਇੰਗਲਿਸ਼ ਦਾ ਵਰਡ ਯੂਜ਼ ਹੋਇਆ ਸੀ, ਮੈਨੂੰ ਬੜਾ ਪਿਆਰਾ ਲੱਗਾ, ਉਹ ਬੇਬੀ ਪੈਂਗੁਇਨ। ਬੇਬੀ ਪੈਂਗੁਇਨ ਇਹਦੇ ਨਾਲ ਮੈਟਰ ਸਾਰਾ ਜਿਹੜਾ ਹੈ ਘੁੰਮ ਘੇਰ ਗਿਆ ਕਿ ਬੇਬੀ ਪੈਂਗੁਇਨ ਤੇ ਰੁਕ ਰਿਹਾ ਠਾਕਰੇ ਦੇ ਉੱਤੇ, ਬਸ ਉਹਦੇ ਕਰਕੇ ਹੀ ਸਾਰਾ ਕੁਝ ਲਿੰਗਰ ਆਨ ਹੋ ਰਿਹਾ, ਜਾਂ ਟਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਉਹਨੂੰ ਮਤਲਬ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਅਗਰ ਉਹਦੀ ਥਾਂ ਕੋਈ ਹੋਰ ਬੰਦਾ ਹੁੰਦਾ ਉਹਨਾਂ ਸਭ ਕੁਝ ਕਲੀਅਰ ਹੋ ਜਾਂਦਾ। ਇਹ ਤਾਂ ਗੱਲ ਹੈਗਾ ਜੀ, ਇਹ ਹੈਗਾ ਲਾਈਕ ਪੋਲਿਟਿਕਸ ਤੇ ਡਰੱਗਸ ਤੇ ਸਭ ਕੁਝ ਬਹੁਤ ਬਹੁਤ ਵੱਡਾ ਕਨੈਕਸ਼ਨ ਹੈ। ਔਰ ਸੈਕਿੰਡ ਥਿੰਗ, ਪੋਲਿਟਿਕਸ ਦੇ ਵਿੱਚ ਵੀ ਠਾਕਰੇ ਪਰਿਵਾਰ ਦਾ ਮੁੰਬਈ ਦੇ ਵਿੱਚ ਬਹੁਤ ਵੱਡਾ ਹੋ ਨਾ। ਹਾਂ, ਉਹਨਾਂ ਦਾ ਹੀ ਹੈ ਨਾ ਕਾਈਂਡ ਆਫ, ਤੇ ਠਾਕਰੇ ਪਰਿਵਾਰ ਤੋਂ ਕੋਈ ਕੁਝ ਕਰ ਨਹੀਂ ਸਕਦਾ, ਉਹ ਸਭ ਤੋਂ ਵੱਡੀ ਫੈਮਿਲੀ ਹੈ ਪੋਲਿਟਿਕਸ ਦੇ ਵਿੱਚ। ਕਾਫੀ ਸਾਰੇ ਵਿਊਜ਼ ਤੋਂ ਬਾਅਦ ਵੀ ਅਭੀ ਹਮ ਲੋਗ ਇੱਕ ਇਸ ਪਰ ਰੁਕੇ ਹੈ, ਜਸਟ ਟੂ ਗੈਟ ਆ ਟੰਕੀ ਫਿਲਡ ਇੱਕ ਪੈਟਰੋਲ ਪੰਪ ਪੇ, ਐਂਡ ਓਕੇ ਹਵਾ ਵੀ ਭਰਵਾ ਰਹੇ ਹਮ ਲੋਗ, ਐਸ ਯੂ ਕੈਨ ਹੀਅਰ ਦ ਵੌਇਸ, ਹਵਾ ਵੀ ਭਰਵਾਈ ਜਾ ਰਹੀ ਹੈ। I don't know kaise awaaz aa rahi hogi, so I'm just not gonna say something, but yeah. Baaki aap logon ne suna hi ki driver bhaiya ne kya bola, obviously see he does not know the esports player side of story, he knows the country side of story, to ha country side of story se his perspective is right,
बट ई स्पोर्ट्स साइड ऑफ लाइक एवरीथिंग हैज लाइक अ कॉइन हैज टू साइड्स, तो उस हिसाब से इनका सही भी था गलत भी था, दोनों अप्स एंड डाउन थे, बट आई वुड से इट वाज गुड विद एवरीथिंग। बाकी सुशांत केस के बारे में डिस्कशन बहुत सारी हुई यहाँ पर बैठ करके, उसके थोड़े थोड़े पार्ट्स मैंने आपको दिखा दिए हैं। आई वुड से द गाय इज डूइंग हिज जॉब राइट, सो इट्स अ गुड जॉब एंड आई वुड से हैट्स ऑफ टू द पर्सन जो अपनी फैमिली को भी संभालते हैं। सो ऑब्वियसली नई गेम के बारे में भी इन्होंने बताया, फौजी जो आ रही है इंडियन सेक्टर के अंदर, ऑब्वियसली एक इंडियन गेम रहेगी। बस मुझे ये बता दो इसमें एयर ड्रॉप गिरेगा या GDP? You can be good or bad at Valorant, but then there's one creature that always comes to disturb you, and that's this one. What do you want? Yeah, I'm back home. I guess just wanted to check, but yeah, now getting back to the Valorant. That's the usual stuff that she does. And she's in my bag. Wow. Hi. यहाँ राउंड के राउंड जीत लो और वहां पे ये मैडम को भी देखना पड़ता है। I don't know what are you doing? Oh, so she was playing with my power bank. Why were you doing that? Yeah, my jet wants to use the ultimate, but then there's someone who's just not letting me use the ultimate. Why? What are you doing? Okay. And then there's Sage. Bhai, nikal na yahan se, kya hai? There's someone's coming. Mera aakhir kal agar maine record kiya na, bahut mast tarike se kill kiya. Like jet upar gayi pehle, uske baad apni ulti use karke seedha bande udaye. And yeah, till that time she was waiting. Hey, What do you want? Tell me now. What do you want? What's up? Bus. You know my subscribers love you. Do you know that? Ah, okay. Yeah. Ouch. Why are you in such a playful mood, huh?